ਸਾਜੀ ਜੁੱਤੀ ਲੈ ਗਈ ਹੈ ਮੇਰੀ ਉਸਤਾਦ ਜੀ, ਮੇਰੇ ਪੈਰਾਂ ਤੇ ਪੈਰ ਰਖਣਾ। ਆ ਜਾ ਸਾਜੀਆਂ ਕਿੱਥੇ ਲੈ ਚੱਲੇ ਹੋ? ਗਾਜ ਨਾ ਨਿਕਲ ਜੀਏ ਬਲਾਗ ਦੇ ਚੱਕਰ, ਬਲਾਗ ਦੇ ਚੱਕਰਾਂ ਚ ਪਿੱਛੋਂ ਸਮਾਨ ਇਹਨਾਂ ਕੋਈ ਚੁੱਕ ਕੇ ਲੈ ਜੇ ਵਾਪਸ। अपने ब्लॉग का मेन पर्पस ਯੈਸ ओके ਓਕੇ घूम मेरे नाल 1 2 3 चल घूम ओके घूम ਉਹ ਸਾਹ ਚੜ ਗਿਆ चोरी मेरा हूँ हत्थ अगे ਓਕੇ किन्ने ਮਿੰਟ ਹੋਏ ਨੇ किन्ने मिनट हो गए ਮੇਰਾ 2 ਮਿੰਟ ਹੋ ਗਏ ਨੇ ਉਹ ਹੋ ਗਏ ਜੀ 2 ਮਿੰਟ ਜਾਂ ਸਾਡੀ ਰੇੜੀ ਨਿਕਲ ਗਈ ਸਾਡੀ ਆਇਆ ਛਾਵੇਂ ਖਲੋ ਜੀ 2 ਮਿੰਟ ਚੋਰੀ ਮੈਂ 2 ਮਿੰਟ ਤੋਂ ਪਹਿਲਾਂ ਬੰਦ ਨਹੀਂ ਕਰਨਾ, ਮੇਰੇ ਕੋਲ ਨਹੀਂ ਜੋੜਿਆ ਜਾਂਦਾ ਬਾਅਦ ਚ। ਹਲਾ ਹਾਂ 2 ਮਿੰਟ ਚੱਲਣ ਦੇ ਓਕੇ ਗਾ ਉਹ ਮੈਨੂੰ ਉਹਨਾਂ ਨਾ ਕੱਟਣ ਵਾਲਾ ਨੂੰ ਚੇਤਾ ਭੁੱਲ ਗਿਆ ਹੁਣ। ਹਲਾ ਉਹ ਸ਼ਾਕਿਰ ਨੂੰ ਪਤਾ ਕੋਈ ਬਿਆਨ ਦੇਣੇ ਨਹੀਂ ਦੇ ਰਿਹਾ। ਵੀ ਲਵ ਯੂ ਲੀਡਰ ਗਰੀਸ ਦੁਨੀਆ ਮੇਰੇ ਬਲਾਗ ਦਾ ਬੜਾ ਇੰਤਜ਼ਾਰ ਕਰ ਰਹੀ ਸੀ, ਹਲਾ ਅਖੀਰ ਮੈਨੂੰ ਬਲਾਗ 'ਚ ਬੋਲਣਾ ਪੈ ਹੀ ਗਿਆ। ਪੈ ਗਿਆ ਨਹੀਂ ਹਾਂ? ਬਣਦਾ ਵੀ ਉਹ ਮੇਰੀ ਬਾਂਹ ਥੱਕ ਗਈ ਹੈ ਚੋਰੀ। ਉਹ ਥੋੜੀ ਦੇਰ ਤੂੰ ਫੜ ਲਿਆ ਖਵਲਾ, ਕੋਈ ਮੇਰਾ ਮੂੰਹ ਬਹੁਤ ਵੱਡਾ ਹੈ ਤੂੰ ਫੜ ਲਿਆ ਥੋੜੀ ਦੇਰ, ਤੂੰ ਫੜ ਲਿਆ ਟੁੰਡਾ ਹੈ ਯਾਰ। ਮੈਂ ਕਿ ਆ ਬੰਦੇ ਨਾ ਓਏ ਬਾਂਹ ਥੱਕ ਗਈ ਕਸਮੇ ਖੁਦਾ ਦੀ। ਸਾਜੀ ਫਿਲਟਰ ਲਾ ਰਹੀ ਹੈ ਹੈਂ ਫਿਲਟਰ ਉਹ ਲਾਲਾ ਦੇ ਹਲਾ? ਆਹੋ ਹੋ ਗਈ ਠੀਕ ਆ ਰਹੇ ਘੁਮਾ ਕੈਮਰਾ ਘੁਮਾ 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 ਮੈਨੂੰ ਵੀ ਆਉਂਦੇ ਨਾ ਵਿੱਚ, ਮੈਨੂੰ ਤੇ ਵੈਸੇ ਤੂੰ ਬਾਹਰ ਕੱਢ ਛੜਿਆ ਕੈਮਰੇ ਤੋਂ। ਹਲਾ ਆਹੋ ਓਕੇ ਖਲੋ ਯਾਰ ਉਹਦਾ ਭਰਾ, ਤੈਨੂੰ ਨਹੀਂ ਪਤਾ ਬਾਹਰ ਮੈਂ ਬਣਾਣਾ। ਓਕੇ ਚੱਲ ਘੁੰਮਣਾ ਹੀ ਕਿੱਧਰ ਨੂੰ ਘੁੰਮਣਾ, ਘੁੰਮੀ ਜਾ ਘੁੰਮੀ ਜਾ। ਸਾਜੀ ਇਹ ਕਿਹੜੇ ਕੰਮਾਂ 'ਚ ਪੈ ਗਏ ਆ ਟਿਕਟਾਕ ਛੱਡ ਕੇ ਯਾਰ ਲੀਡਰਾਂ ਇਹ ਕਿਹੜੇ ਚੱਕਰਾਂ 'ਚ ਪੈ ਗਏ ਘੁੰਮਣ ਕਧੇਰੀਆਂ 'ਚ ਹਾਂਜੀ 2 ਮਿੰਟ ਹੋਏ ਨੇ ਪੂਰੇ ਕਰੀ ਦੱਸੋ ਛੱਡ ਦਿਆ ਬਲਾਗ ਓਕੇ ਕਰ ਯਾਰ ਭਾਈ ਬਸ ਥੱਕ ਗਏ ਯਾਰ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈ।